श्री भूमिया जी महाराज को और मेरा तारे वो हमेश आठ पौर चौसठ घड़ी धनिया मारे काटाड़ो बिघिन कले हे थाने मजिम पाजे गुबरा हे घोड़ेरा पाजे हे पौड़ अदा तार मजिम बज भले गुबरा
ਬਾਬਾ ਜੀ ਮਹਾਰਾਜ ਕੀ। ਬੋਲੋ ਕੁਲਦੇਵੀ ਮਾਤ ਕੀ। ਬੋਲੋ ਨਾਂਦੜਾ ਧਾਮ ਕੀ। ਜੈ ਹੋ ਜੈ ਹੋ ਜੈ ਹੋ। ਅਬ ਤਿੰਨ ਛਾਵਲੀ ਹੋਈ ਹੈ, ਇੱਕ ਦੋ ਛਾਵਲੀ ਛੋਟੀ ਛੋਟੀ ਹੋਰ ਮੇਰੇ ਬਾਅਦ ਮੈਂ ਬੀਕਾ ਰਾਮ ਜੀ ਜਲਦ ਆਪ ਮੈਂ, ਕਿਉਂਕਿ ਸਗਣਾ ਦੀ ਇੱਛਾ ਹੈ ਸਬਰੀ ਕਿ ਇਹ ਛਾਵਲਿਆ ਤਾਂ ਮਾਰੇ ਰਹਿਣਾ ਹੀ ਗਵੇ, ਕਿਉਂਕਿ ਛਾਵਲਿਆ ਸਭ ਇੱਕ ਹੋਵੇ। ਮੈਨੇ ਧਿਆਨ ਮੈਂ ਆਪਣੀ ਬਾਤ ਮੈਂ ਸਮਝੂ, ਪਰ ਗੁਣੀ ਆਦਮੀ ਨੇ ਧਿਆਨ ਸਭ ਨੇ ਉਹ ਜ਼ਰੂਰੀ ਹੈ ਕਿ ਸਭ ਕਾਮ ਰੀਤੀ ਰਿਵਾਜ਼ ਵੀ ਹੋਵੇ। ਜਦ ਬੀਕਾ ਰਾਮ ਜੀ ਜਾਦੜਾ ਰਾਤ ਪੂਰੀ ਹੈ, ਬੀਕਾ ਰਾਮ ਜੀ ਆਪਣੇ ਸਭ ਨੇ ਬੋਲਣ ਸੁਣਾਈ, ਕਿਉਂਕਿ ਗੁਣੀ ਆਦਮੀ ਜਗ੍ਹਾ ਤਾਂ ਥੋੜ੍ਹਾ ਧੈਰੀ ਰੱਖ, ਕਈ ਮਾਰਾ ਹਾਥੀ ਇਹਨੇ ਖਤਮ ਹੋ ਲਿਆ ਜਗ੍ਹਾ ਤੇ ਲਾਰੇ ਉਬਾਈ ਮੂੰਹੋਂ ਮਚਕੋੜੇ। ਅਰੇ ਬੜਾ ਇਹਨੇ ਭਰੋਸੇ ਕਿਉਂ ਰਾਤ ਕਾਲੀ ਕਰਾਂ, ਜਦ ਮੈਂ ਬਾਨੇ ਪਾਛੋ ਤੂੰ ਹੁਕਮ ਕੇ ਪਜ ਘਰੇ ਜਾਣ ਤੋਂ ਗੋਲੀ ਕਰ ਲੋ ਰਾਤ। ਭੂਮੀਆ ਜੀ ਮਹਾਰਾਜ ਦੇ ਦਰਬਾਰ ਮੈਂ ਆਇਆ ਹੋ ਤੋ ਧੀਰੇ ਧੀਰੇ ਪੇਰੀ ਪੇਰੀ ਰੋਸ਼ਨੀ ਆ ਰਹੋ ਹੈ ਸਭ, ਔਰ ਭੂਮੀਆ ਜੀ ਮਹਾਰਾਜ ਰਾਤ ਪਰ ਆਪਣੇ ਬੀਕਾਰਾਮ ਜੀ ਜਾਲ ਦਾ ਕੀਰਤੀ ਹੁਣਾਈ। ਅਗਰ ਮਾਲੀ ਛਾਵਲਿਆ ਦੇ ਪਰ ਸੜਕੀ ਨਾ ਆ ਗਈ ਭਾਈ ਇਹ ਬੋਲੇ ਤੋ ਛਾਵਲਿਆ ਮੰਨੇ ਆਪ ਲੋਕ ਕਿਰਪਾ ਖਾਸ ਆਵੇ ਤੋ ਮੈਂ ਕੀ ਆਪਣੀ ਸਬਰੀ ਮਿਹਰਬਾਨੀ ਮੈਂ ਸੋਚ ਕਰੀ ਗਾਉਂ, ਕਿਉਂਕਿ ਬੀਕਾਰਾਮ ਜੀ ਨੂੰ ਸੁਣਨਾ ਜ਼ਰੂਰੀ ਹੈ। ਅਬ ਇੱਕ ਛਾਵਲੀ ਹੋਰ ਮੇਰੇ ਬਾਅਦ ਬੀਕਾਰਾਮ ਜੀ ਜਾ ਰਹੇ ਹਨ।